ਦੇਖੋ ਆਪਾਂ ਇੱਥੇ ਕਿਉਂ ਆਏ ਹਾਂ, ਸਾਡੇ ਚਾਰ ਤਰ੍ਹਾਂ ਦੇ ਨੁਕਸਾਨ ਹੋਏ ਆ, ਚਾਰ ਤਰ੍ਹਾਂ ਦੇ ਤਾਂ ਹੋਏ ਹੀ ਆ। ਸਭ ਤੋਂ ਪਹਿਲਾਂ ਨੁਕਸਾਨ ਸਹਿਲ ਕੀ ਹੋਇਆ ਤੁਹਾਡਾ? ਵੈਰੀ ਗੁੱਡ, ਵੈਰੀ ਗੁੱਡ। ਸਭ ਤੋਂ ਪਹਿਲਾਂ ਕੀ ਹੋਇਆ? ਸਰੀਰ ਦਾ, ਹੈਲਥ, ਸਿਹਤ। ਇਕੱਲੀ ਮਰੀਜ਼ ਦੀ ਕਿ ਸਾਰੇ ਘਰਦਿਆਂ ਦੀ? ਸਾਰੇ ਘਰਦਿਆਂ ਦੀ, ਸਭ ਦੀ। ਪੱਕੀ ਗੱਲ? ਪੱਕੀ ਆ। ਨੰਬਰ ਦੋ, ਨੰਬਰ ਦੋ, ਹਾਂਜੀ ਤੁਸੀਂ ਦੱਸੋ, ਤੁਸੀਂ ਦੱਸੋ ਜੀ, ਖੁੱਲ ਕੇ ਗੱਲ ਕਰੋ, ਖੁੱਲ ਕੇ, ਬਿਲਕੁਲ ਖੁੱਲ ਕੇ ਦਿਲ ਦੀਆਂ ਗੱਲਾਂ ਕਰਨੀਆਂ ਜੀ। ਇੱਕ ਇਹੋ ਜਿਹੀ ਜਗ੍ਹਾ ਵਾ ਜਿੱਥੇ ਆਪਾਂ ਉਹ ਗੱਲਾਂ ਕਰਨੀਆਂ ਜਿਹੜੀਆਂ ਬੜੇ ਸਾਲਾਂ ਤੋਂ ਅਸੀਂ ਅੰਦਰ ਦਬਾ ਕੇ ਰੱਖੀਆਂ ਤੇ ਸ਼ਰਮ ਦੇ ਮਾਰੇ ਕਿਸੇ ਨਾ ਕਰ ਨਹੀਂ ਸਕੇ। ਜਿੰਨੇ ਇੱਥੇ ਮੈਂ ਕਹਿਣ ਲੱਗਾ ਬਸ਼ਰਮ ਹੋ ਕੇ ਸ਼ੇਅਰਿੰਗ ਕਰੋਗੇ ਨਾ, ਉਹਨਾਂ ਤੁਹਾਡੇ ਅੰਦਰੋਂ ਜ਼ਹਿਰ ਨਿਕਲੇਗਾ ਬਾਹਰ, ਜ਼ਰੂਰ ਕਰੋ। ਹਾਂਜੀ, ਹੋਰ ਕੀ ਨੁਕਸਾਨ ਹੋਇਆ? ਸਭ ਤੋਂ ਪਹਿਲਾਂ ਤੇ ਪੈਸੇ ਦਾ ਨੁਕਸਾਨ ਹੋਇਆ ਬਹੁਤ ਜ਼ਿਆਦਾ, ਫਿਰ ਰਿਸ਼ਤੇ, ਫਿਰ ਰੈਪੂਟੇਸ਼ਨ। ਠੀਕ ਹੈ ਜੀ, ਹੋਰ ਹੋਰ ਚੌਥੇ ਨੰਬਰ ਤੇ ਪਲੀਜ਼ ਫੋਨ, ਪਲੀਜ਼ ਪਲੀਜ਼ ਪੁੱਤਰ ਫੋਨ ਥੋੜੇ ਚਿਰ ਵਾਸਤੇ ਬੰਦ ਕਰ। ਹੁਣ ਇੱਕ ਪੇਸ਼ੈਂਟ ਹੈ ਜਿਹੜਾ ਇਹ ਚਾਰ ਚੀਜ਼ਾਂ ਦਾ ਨੁਕਸਾਨ ਕਰ ਰਿਹਾ ਪਿਛਲੇ 5 ਸਾਲ ਤੋਂ 7 ਸਾਲ ਤੋਂ 10 ਸਾਲ ਤੋਂ, ਰਿਸ਼ਤਿਆਂ ਦਾ ਨੁਕਸਾਨ ਹੋ ਰਿਹਾ, ਸਿਹਤ ਦਾ ਨੁਕਸਾਨ ਹੋ ਰਿਹਾ, ਇੱਜ਼ਤ ਦਾ ਨੁਕਸਾਨ ਹੋ ਰਿਹਾ, ਪੈਸੇ ਦਾ ਨੁਕਸਾਨ ਹੋ ਰਿਹਾ, ਰਿਸ਼ਤਿਆਂ ਦਾ ਨੁਕਸਾਨ ਹੋ ਰਿਹਾ। ਭਾਜੀ ਉਹਦੇ ਸਰੀਰ ਦੇ ਕਿਹੜੇ ਹਿੱਸੇ 'ਚ ਨੁਕਸ ਆ? ਹਾਂਜੀ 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 ਉੱਚੀ ਬੋਲੋ ਸਾਰੇ, ਤੇ ਆਪਾਂ ਕਿਹੜੇ ਹਸਪਤਾਲ 'ਚ ਬੈਠੇ ਹਾਂ? ਇਹਦਾ ਮਤਲਬ ਕਿ ਸਹੀ ਜਗ੍ਹਾ 'ਤੇ ਬੈਠੇ ਹਾਂ, ਇਹਦਾ ਮਤਲਬ ਹੈ ਵੀ ਆਪਾਂ ਬਿਲਕੁਲ ਸਹੀ ਜਗ੍ਹਾ 'ਤੇ ਬੈਠੇ ਹਾਂ। ਆਪਾਂ ਕਰਨ ਕੀ ਆਏ? ਮੈਂ ਤੁਹਾਨੂੰ ਸ਼ੋਰਟ 'ਚ ਦੱਸਦਾ, ਅਸੀਂ ਇਹ ਚਾਰੇ ਚੀਜ਼ਾਂ ਵਾਪਸ ਲੈਣ ਆਏ ਹਾਂ। ਸਾਡੇ ਨਾਲ ਇੱਕ ਟਰਮ ਬੋਲਦੇ ਆ, ਉਹਨੂੰ ਕਹਿੰਦੇ ਰਿਕਵਰੀ। ਰਿਕਵਰੀ ਦਾ ਮਤਲਬ ਵੀ ਇਹ ਚਾਰੇ ਚੀਜ਼ਾਂ ਵਾਪਸ ਲੈਣੀਆਂ, ਐਂਡ ਜੇ ਚੀਜ਼ ਦੇ ਵਿੱਚ ਚਾਰਾਂ ਚੀਜ਼ਾਂ ਦੀ ਪ੍ਰੋਬਲਮ ਹੋਊਗੀ ਉਸ ਘਰ 'ਚ ਸੁੱਖ ਸ਼ਾਂਤੀ ਹੋਊਗੀ? ਕਦੀ ਉਸ ਘਰ 'ਚ ਕਦੀ ਸੁੱਖ ਸ਼ਾਂਤੀ ਹੋਏਗੀ? ਨਹੀਂ ਹੋਏਗੀ। ਇਹਦਾ ਮਤਲਬ ਕਿ ਜੇ ਅਸੀਂ ਇਹਨਾਂ ਚੀਜ਼ਾਂ 'ਤੇ ਕੰਮ ਕਰਾਂਗੇ ਨਾ ਤੇ ਸਾਡੇ ਘਰ, ਤੇ ਜਿਹਨੂੰ ਸੁੱਖ ਸ਼ਾਂਤੀ ਮਿਲ ਜੇ ਹੋਰ ਕੀ ਚਾਹੀਦਾ? ਬਾਕੀ ਤਾਂ ਸਭ ਕੁਛ ਅੱਗੇ ਹੀ ਬੜਾ ਹੈਗਾ। ਬੇਸ਼ੱਕ ਸਾਡੀਆਂ ਇਹ ਚਾਰੇ ਚੀਜ਼ਾਂ ਬਹੁਤ ਗਈਆਂ, ਸਾਡੀ ਸਿਹਤ ਵੀ ਗਈ ਆ, ਸਾਡੇ ਰਿਸ਼ਤੇ ਵੀ ਗਏ ਆ, ਸਾਡੀ ਇੱਜ਼ਤ ਵੀ ਗਈ ਆ, ਐਂਡ ਪੈਸਾ ਵੀ ਗਿਆ, ਪਰ ਫਿਰ ਵੀ ਇੱਕ ਗੱਲ ਬੜੀ ਬੜੀ ਕਿਸਮਤ ਵਾਲੀ ਹੋਈ ਆ, ਉਹ ਇਹ ਆ ਵੀ ਸਾਡਾ ਬੰਦਾ ਅਜੇ ਤੱਕ ਬਚਿਆ, ਸਾਡਾ ਬੰਦਾ ਅਜੇ ਤੱਕ ਬਚਿਆ।
ਤੇ ਉਹ ਇਲਾਜ ਕਰਾ ਕੇ ਬਿਲਕੁਲ ਠੀਕ ਹੋ ਜਾਣਾ, ਇਹ ਖੁਸ਼ਖਬਰੀ ਨੀ, ਇਹ ਹੌਸਲੇ ਵਾਲੀ ਗੱਲ ਨੀ ਕਿ ਆਪਾਂ ਦਿਲ ਕੋ ਛੱਡਿਆ। ਫਿਰ ਜੇ ਆਪਾਂ ਆ ਹੀ ਠੀਕ ਜਗ੍ਹਾ ਤੇ ਗਏ ਹਾਂ ਵੀ ਸਾਨੂੰ ਪਤਾ ਲੱਗ ਗਿਆ ਵੀ ਸਾਡੇ ਪੇਸ਼ੈਂਟ ਕੋਲ ਜਾਣ ਬੁੱਝ ਕੇ ਨਹੀਂ ਕਰਦਾ, ਉਹਦੀ ਬਿਮਾਰੀ ਉਹਦੇ ਕੋਲ ਚਾਰ ਨੁਕਸਾਨ ਕਰਾਉਣ ਡਈ ਹੈ, ਇਹ ਚਾਰ ਨੁਕਸਾਨ ਜਿਹੜੇ ਸਾਹਿਲ ਕੋ ਹੋ ਰਹੇ ਆ ਇਹ ਇਹਦੀ ਬਿਮਾਰੀ ਕਰਾ ਰਹੀ ਆ, ਇਹ ਨਹੀਂ ਕਰ ਰਿਹਾ। ਹੋਰ ਕਿਸੇ ਦਾ ਕੋਈ ਐਕਸਪੀਰੀਅੰਸ ਹੋਵੇ, ਹੋਰ ਕਿਸੇ ਦਾ ਕੋਈ ਐਕਸਪੀਰੀਅੰਸ ਹੋਵੇ ਆਪਾਂ ਸ਼ੇਅਰ ਕਰ ਸਕਦੇ ਹਾਂ। ਇਹਦਾ ਮਤਲਬ ਕਿ ਆਪਾਂ ਆਹ ਚੀਜ਼ਾਂ ਰਿਕਵਰ ਕਰਨੀਆਂ, ਜਦੋਂ ਆਪਾਂ ਇਹ ਚੀਜ਼ ਰਿਕਵਰ ਕਰਾਂਗੇ ਨਾ ਫਿਰ ਸਾਡੇ ਘਰ ਸੁੱਖ ਸ਼ਾਂਤੀ ਆ ਜਾਏਗੀ। ਤੇ ਜੇ ਤੁਹਾਨੂੰ ਇੱਕੋ ਇਲਾਜ ਦੇ ਦੌਰਾਨ ਇਹ ਚਾਰ ਚੀਜ਼ਾਂ ਆ ਜਾਣ ਨਾਲ ਤੁਹਾਡੇ ਘਰ ਸੁੱਖ ਸ਼ਾਂਤੀ ਆ ਜਾਏ, ਜਿਹੜੀ ਪਹਿਲਾਂ ਨਹੀਂ ਸੀ ਹੈਗੀ, ਜਿਹੜੀ ਪਹਿਲਾਂ ਨਹੀਂ ਸੀ ਹੈਗੀ, ਤੇ ਫਿਰ ਆਪਾਂ ਸਹੀ ਜਗ੍ਹਾ ਤੇ ਬੈਠੇ ਕਿ ਨਹੀਂ, ਫਿਰ ਆਪਾਂ ਸਹੀ ਜਗ੍ਹਾ ਤੇ ਬੈਠਾ। ਆਪਾਂ ਕਰਨਾ ਇਹ ਆ ਵੀ ਇੱਥੇ ਟਾਈਮ ਨਾਲ ਆ ਕੇ ਬਹਿ ਜਾ ਕਰਨਾ ਤੇ ਇਲਾਜ ਡਾਕਟਰ ਦੇ ਹਿਸਾਬ ਨਾਲ ਕਰਾਉਣਾ। ਮੇਰੇ ਹਿਸਾਬ ਨਾਲ ਜਿਹੜੀ ਸਕਸੈਸ ਰੇਟ ਆ ਨਾ ਉਹ ਕਾਫੀ ਜ਼ਿਆਦਾ, ਕਾਫੀ ਜ਼ਿਆਦਾ, ਈਵਨ ਕਿ ਕੈਂਸਰ ਨਾਲ ਵੀ ਜ਼ਿਆਦਾ, ਜ਼ਿਆਦਾ ਮੈਂ ਕਹਿ ਰਿਹਾ। ਪਰ ਉਹ ਰੇਸ਼ੋ ਇੰਨੀ ਘੱਟਦੀ ਕਿਉਂ ਪਈ ਆ? ਕਿਉਂਕਿ ਆਪਾਂ ਇਲਾਜ ਨਹੀਂ ਕਰਾਉਂਦੇ। ਪਹਿਲੀ ਗੱਲ ਤੇ ਬਿਮਾਰੀ ਦਿਖਦੀ ਨਹੀਂ, ਇਹ ਬਿਮਾਰੀ ਨਹੀਂ ਦਿਖਦੀ, ਬਿਲਕੁਲ ਦਿਖਦੀ ਨਹੀਂ। ਦੂਜੀ ਗੱਲ ਸਾਨੂੰ ਅਵੇਅਰਨੈਸ ਨਹੀਂ ਹੈਗੀ ਇਸ ਬਿਮਾਰੀ ਬਾਰੇ, ਬਿਲਕੁਲ ਅਵੇਅਰਨੈਸ ਨਹੀਂ। ਆਪਾਂ ਕੀ ਅਟੈਕ ਕਰਦੇ ਹਾਂ, ਇਹ ਫੀਮੀ ਆ, ਇਹ ਅਮਲੀ ਆ, ਇਹ ਸਮੈਕੀਆ ਵਾ, ਇਹ ਸ਼ਰਾਬੀ ਆ, ਇਹ ਇੰਨੇ ਅਟੈਕ ਲਾਉਂਦੇ ਉਹਨੂੰ, ਤੇ ਆਪਾਂ ਕਦੀ ਨਹੀਂ ਅਸੈਪਟ ਕੀਤਾ ਵੀ ਇਹ ਬੰਦਾ ਦਿਮਾਗੀ ਤੌਰ ਤੇ ਬਿਮਾਰ ਆ। ਇੱਕ ਹੋਰ ਗਲਤੀ ਸਾਡੇ ਕੋਲ ਕੀ ਹੁੰਦੀ ਆ, ਜਿਹੜੇ ਆਪਾਂ ਟੈਗ ਲਾਉਂਦੇ ਹਾਂ ਨਾ ਉਹਦੇ ਨਾਲ ਨਾਲ ਅਸੀਂ ਮਰੀਜ਼ ਨੂੰ ਤੇ ਬਿਮਾਰੀ ਨੂੰ ਵੱਖਰਿਆਂ ਵੱਖਰਿਆਂ ਨਹੀਂ ਕਰ ਪਾਉਂਦੇ। ਹੁਣ ਸਾਹਿਲ ਵੱਖਰਾ ਸਟੂਡੈਂਟ ਹੈ, ਇਹਦੀ ਬਿਮਾਰੀ ਵੱਖਰੀ ਆ, ਅਸੀਂ ਇਹਦੀ ਬਿਮਾਰੀ ਨੂੰ ਟ੍ਰੀਟ ਕਰ ਰਹੇ ਹਾਂ, ਅਸੀਂ ਇਹਨੂੰ ਕੁਛ ਨਹੀਂ ਕਹਿ ਰਹੇ, ਇਹਦੀ ਬਿਮਾਰੀ ਨੂੰ ਟ੍ਰੀਟ ਕਰ ਰਹੇ ਹਾਂ ਵਿਦ ਹਿਸ ਬਿਹੇਵੀਅਰ। ਠੀਕ ਹੈ, ਜੇ ਤੋੜ ਵੱਜਦੀ ਆ, ਘਬਰਾਹਟ ਹੁੰਦੀ ਆ, ਲੱਤਾਂ ਟੁੱਟਦੀਆਂ ਭੱਜਦੀਆਂ, ਅਸੀਂ ਬਿਮਾਰੀ ਨੂੰ ਟ੍ਰੀਟ ਕਰ ਰਹੇ, ਬੰਦੇ ਨੂੰ ਨਹੀਂ ਕਰਦੇ ਪਏ। ਇਸ ਕਰਕੇ ਫੈਮਲੀਆਂ ਨੇ ਵੀ ਇਹ ਸਿੱਖਣਾ ਵਾ ਵੀ ਅਸੀਂ ਬਿਮਾਰੀ ਨੂੰ ਟ੍ਰੀਟ ਕਰਨਾ, ਮਤਲਬ ਹੈ ਵੀ ਅਸੀਂ ਇਕੱਠੇ ਹੋ ਕੇ ਬਿਮਾਰੀ ਨੂੰ ਘਰੋਂ ਕੱਢਣਾ। ਬਿਮਾਰੀ ਨੂੰ ਅਸੀਂ ਕਿਹਨੂੰ ਕਰ ਦਿੰਦੇ ਹਾਂ? ਇੱਥੇ ਸਾਡੇ ਕੋਲ ਗਲਤੀ, ਸਾਡੇ ਕੋਲ ਸਭ ਤੋਂ ਵੱਡੀ ਗਲਤੀ ਇਹ ਹੁੰਦੀ ਆ ਅਸੀਂ ਕਹਿੰਦੇ ਤੂੰ ਤਾਂ ਮੇਰੇ ਮਨ ਤੋਂ ਉੱਤਰ ਗਿਆ। ਸਾਡੀ ਕੁੜੀ ਇੱਕ ਹੋਰ ਜੰਮ ਪੈਂਦੀ ਤੇ ਕੰਮ ਨਿਬੜਦਾ, ਆਪਾਂ ਵਿਆਹ ਦਿੰਦੇ। ਜਿੱਥੇ ਚਾਰ ਜੰਮੀਆਂ ਇੱਕ ਹੋਰ ਜੰਮ ਪੈਂਦੀ, ਮਤਲਬ ਕਿ ਇਸ ਤਰ੍ਹਾਂ ਅਟੈਕ ਕਰਦੇ ਉਹਨੂੰ। ਐਂਡ ਪਿਓ ਕਿਸੇ ਵੇਲੇ ਕਹੂਗਾ ਤੂੰ ਤੂੰ ਨੀ ਕੁਛ ਕਰ ਸਕਦਾ ਜ਼ਿੰਦਗੀ ਚ, ਤੂੰ ਕੁਛ ਕਰਨ ਜੋਗਾ ਹੈਗਾ ਹੀ ਨੀ, ਇਹ ਤੇ ਮੈਂ ਕਰਨ ਡਿਆ, ਮੈਂ ਜੀਣ ਡਿਆ, ਮੈਂ ਕਮਾਉਣ ਡਿਆ ਤੇ ਘਰ ਚੱਲਦਾ ਪਿਆ। ਵੇਖੀ ਜਿੱਦਣ ਮੇਰੀਆਂ ਅੱਖਾਂ ਮੀਟੀਆਂ ਆ ਤੇ ਸਾਰਿਆਂ ਨੇ ਠੂਠਾ ਫੜ ਕੇ ਮੰਗਣਾ ਪੜੀ ਦੇਸ। ਜੇ ਤੁਹਾਡੇ ਘਰ ਦੇ ਵਿੱਚ ਇਹ ਕੈਂਸਰ ਦਾ ਮਰੀਜ਼ ਹੋਵੇ ਤੇ ਉਹ ਕੈਂਸਰ ਦੇ ਨਾਲ ਇਸ ਤਰ੍ਹਾਂ ਕਰੇ ਤੇ ਕੀ ਤੁਸੀਂ ਉਹਨੂੰ ਆਹ ਕਹੋਗੇ? ਜੇ ਤੁਹਾਡੇ ਘਰ ਚ ਹਾਰਟ ਦਾ ਮਰੀਜ਼ ਹੈ ਤੇ ਜਦੋਂ ਉਹਨੂੰ ਹਾਰਟ ਅਟੈਕ ਹੁੰਦਾ, ਉਹਨੂੰ ਪ੍ਰੋਬਲਮ ਆਉਂਦੀ ਆ, ਉਹਨੂੰ ਸਿਮਟਮ ਆਉਂਦੇ ਆ, ਕੀ ਆਪਾਂ ਉਹਨੂੰ ਇਹੋ ਕਹਾਂਗੇ? ਇਸ ਕਰਕੇ ਸਾਨੂੰ ਇੱਥੇ ਬਹਿ ਕੇ ਬਹੁਤ ਅਵੇਅਰਨੈਸ ਗੱਲ ਸਮਝਣ ਦੀ ਲੋੜ ਹੈ, ਸੁਣਨ ਦੀ ਲੋੜ ਹੈ ਵੀ ਇਹ ਇੱਕ ਦਿਮਾਗੀ ਬਿਮਾਰੀ ਹੈ, ਇੱਥੇ ਨਸ਼ੇ ਦਾ ਇਲਾਜ ਨਹੀਂ ਹੁੰਦਾ, ਨਸ਼ਾ ਕੋਈ ਬਿਮਾਰੀ ਨਹੀਂ ਹੈ, ਦਿਮਾਗੀ ਬਿਮਾਰੀ ਆ ਤੇ ਦਿਮਾਗ ਦਾ ਇਲਾਜ ਹੈ।